ਜਿਹੜੀ ਆਹ ਚੀਜ਼ ਆ ਇਹਦੇ ਨਾਲ ਆਪਣਾ ਪ੍ਰੈਸ਼ਰ ਸੈੱਟ ਹੁੰਦਾ ਇਹਦਾ। ਮਤਲਬ ਕਿ ਹੁਣ ਜੇ ਪੂਰਾ ਟਾਈਟ ਕਰ ਦਈਏ ਤਾਂ ਪ੍ਰੈਸ਼ਰ ਰਾਊਂਡ ਸ਼ੇਪ 'ਚ ਆ ਜਾਂਦਾ। ਜਿਹਨੂੰ ਆਪਾਂ ਢਿੱਲਾ ਕਰ ਦਈਏ ਫਿਰ ਉਹ ਲੰਬੀ ਸ਼ੇਪ 'ਚ ਆ ਜਾਂਦਾ। ਆਪਾਂ ਜਦ ਵੀ ਪੇਂਟ ਕਰਨਾ ਤਾਂ ਇਹਨੂੰ ਲੰਬੀ ਸ਼ੇਪ ਦੇ ਵਿੱਚ ਰੱਖਣਾ, ਨਾਲੇ ਘਰਾਲ ਨਹੀਂ ਚਾਹੁੰਦੀ। ਅਤੇ ਜਿਹੜੀ ਆਹ ਚੀਜ਼ ਆਪਣੀ ਇਹਦੋਂ ਆਪਾਂ ਕਰਨਾ ਰੰਗ ਸੈੱਟ। ਜਿਹਨੂੰ ਫੁੱਲ ਟਾਈਟ ਕਰ ਦਾਂਗੇ ਤਾਂ ਆਪਣਾ ਰੰਗ ਨਹੀਂ, ਇਕੱਲੀ ਹਵਾ ਜਾਊਗੀ। ਇਹਨੂੰ ਆਪਾਂ ਓਨਾ ਛੱਡਣਾ ਜਿੰਨਾ ਰੰਗ ਆਪਾਂ ਸਾਂਭ ਸਕੀਏ। ਹੁਣ ਇਹਦੇ ਵਿੱਚ ਕੀ ਆ, ਘੱਟ ਆਉਂਦਾ ਰੰਗ। ਜੇ ਹੋਰ ਘੱਟ ਕਰਨਾ ਇਹਨੂੰ ਆਪਾਂ ਹੋਰ ਟਾਈਟ ਕਰ ਦਾਂਗੇ, ਫਿਰ ਸਲੋ ਕੰਮ ਕਰੂਗਾ। ਮਤਲਬ ਤੇਜ਼ ਹੱਥ ਹਿਲਾਉਣਾ ਤਾਂ ਇਹਨੂੰ ਜ਼ਿਆਦਾ ਛੱਡ ਲਓ, ਨਹੀਂ ਘੱਟ ਕਰ ਲਓ। ਜਿਹੜੀ ਹਵਾ ਦੀ ਐਡਜਸਟਮੈਂਟ ਕਰਨੀ ਆ ਉਹ ਆਪਾਂ ਇਸ ਤਰ੍ਹਾਂ ਕਰਨੀ ਹੈ ਕਿ ਵੀ ਪਹਿਲਾਂ ਦੱਬੇ 'ਤੇ ਹਵਾ ਆਵੇ, ਉਸ ਤੋਂ ਬਾਅਦ ਅੱਗੇ ਰੰਗ ਆਵੇ। ਮਤਲਬ ਕਿ ਇਹਦੇ 'ਚ ਥੋੜ੍ਹੀ ਜਿਹੀ ਢਿੱਲ ਚਾਹੀਦੀ ਹੈ ਇੱਥੇ, ਇੰਨੀ ਕੁ, ਠੀਕ ਆ। ਉਸ ਤੋਂ ਬਾਅਦ ਆਪਣਾ ਰੰਗ ਵਾਲਾ ਹਿੱਲੇ। ਅਤੇ ਜਿਹੜੀ ਇਹਦੀ ਚੀਜ਼ ਦੀ ਸੈਟਿੰਗ ਆ ਇਹਦੇ ਵਿੱਚ ਹੁੰਦਾ ਕੁਛ ਨਹੀਂ। ਇਹਦੇ ਸੈਂਟਰ 'ਚ ਰੰਗ ਆਉਂਦਾ, ਆਲੇ ਦੁਆਲੇ ਦੀ ਹਵਾ ਆਉਂਦੀ ਆ। ਇਹਨੂੰ ਰੱਖਣ ਦਾ ਤਰੀਕਾ ਇਹ ਆ ਆਪਣਾ ਵੀ ਜੇ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਐਡਜਸਟ ਕਰਦੇ ਹਾਂ ਇੱਥੇ, ਫਿਰ ਤਾਂ ਇਹਦਾ ਫੁਆਰਾ ਇਸ ਤਰ੍ਹਾਂ ਪੈਂਦਾ ਵਾ। ਜੇ ਆਪਾਂ ਇਹਨੂੰ ਇੱਦਾਂ ਕਰ ਦਈਏ ਫਿਰ ਇਸ ਤਰ੍ਹਾਂ ਪਊਗਾ। ਉਹ ਆਪਣੇ ਹੁਣ ਜਿਸ ਤਰ੍ਹਾਂ ਆਪਾਂ ਰੰਗ ਕਰਨਾ ਉਹਦੇ ਹਿਸਾਬ ਨਾਲ ਐਡਜਸਟ ਕਰਨਾ ਪੈਂਦਾ। ਜਿੱਦਾਂ ਕਿ ਹੁਣ ਮੈਂ ਇਸ ਤਰ੍ਹਾਂ ਫੇਰ ਰਿਹਾ ਵਾਂ ਤਾਂ ਫਿਰ ਇਹ ਸੈਟਿੰਗ ਇੱਦਾਂ ਆਊਗੀ। ਅਤੇ ਜੇ ਆਪਣੀ ਘਰਾਲ ਚੋਰ ਰਹੀ ਹੈ ਇਹਦਾ ਮਤਲਬ ਤੁਹਾਡਾ ਨਾ ਟਾਈਟ ਆ। ਇਹਨੂੰ ਆਪਾਂ ਥੋੜ੍ਹਾ ਢਿੱਲਾ ਰੱਖਣਾ ਅਤੇ ਰੰਗ ਘਟਾ ਦੇਣਾ। ਇੱਥੋਂ ਰੰਗ ਘੱਟ ਕਰ ਦਾਂਗੇ ਤਾਂ ਉਹ ਜਿਹੜੀ ਘਰਾਲਾਂ 'ਚ ਹੁੰਦੀ ਨੇ ਆਪਣਾ ਉਹ ਸਿਸਟਮ ਬੰਦ ਹੋ ਜੂਗਾ। ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਪ੍ਰੋਫੈਸ਼ਨਲ ਤਰੀਕੇ ਨਾਲ ਰੰਗ ਕਰ ਸਕਦੇ ਹਾਂ।